ਹੈਲੋ ਹਾਏ ਚਾਚੂ ਆਓ ਆਪਣੀ ਬੰਬੀ ਵੇਖ ਜੇ ਲੱਭਦੀ ਨਹੀਂ ਲੱਭਣ ਦੀ। ਘੋਗੜ ਵਾਲੀ ਵੀ ਡੁੱਬ ਗਈ ਆ। ਉਹ ਮਾੜੀ ਜੀ ਇੱਕ ਵਾਰ ਲੱਭਣ ਦੇ ਆਈ ਮੋਹਣ ਵਾਲੀਆਂ ਦਾ ਪਾਰ ਹੋ ਗਿਆ ਪਾਣੀ ਤੇ ਸੜਕੋਂ ਪਾਰ ਪਾਣੀ ਹੋ ਗਿਆ। ਆਹ ਰਸੀਂਗੇ ਵਾਲਾ ਮੋੜ ਹੀ ਤੇ ਆ ਵੀ ਬਲੌਕ ਹੋ ਗਿਆ ਰਾਹ, ਮਤਲਬ ਜਿਹੜਾ ਰਸੀਂਗੇ ਨੂੰ ਜਾਂਦਾ ਤੇ ਰਸੀਂਗੇ ਪਿੰਡ ਦਾ ਵੀ ਹੋ ਗਿਆ ਕੰਮ। ਤੇ ਜਦੋਂ ਸਵੇਰੇ ਆਏ ਹਨਾ ਉਦੋਂ 3 ਵਾਰ ਸਾਡੀ ਬੰਬੀ ਤੇ ਲੱਭਣ ਦੇ ਤੇ ਹੁਣ ਮੈਨੂੰ ਮਹਾ ਜਾਮ ਨੂੰ ਹੀ ਲੱਭਣ ਦਿਆ ਵਾ। ਲੱਭਣੇ ਡੁੱਬ ਗਿਆ ਜਾਮ ਨੂੰ ਹੀ ਮਸਾਣਾ ਸ਼ਾਮਾਂ ਦਾ ਕਿਵੇਂ ਨਹੀਂ ਲੱਭਣਾ। ਤੇ ਪਾਣੀ ਆਉਂ ਸਾਲਾ ਦਿਆ ਹੀ ਚੜਨਾ ਜਿੱਦਾਂ ਭਾਵੇਂ ਪਿੱਛੇ ਕੀ ਛੱਡਿਆ ਜੀ। ਪੂਰਾ ਚਾਚੂ ਕੰਮ ਖਰਾਬ ਹੋਇਆ।